मेरा तो जन्म अंबरसर ही होया, जलालसमा पिंड होया है, कपूरथला सैनिक स्कूल मैं पढ़िया हैगा। और मैनु याद है कि मेरी बीबी जी और मेरी भैन जी हर एक हफ्ते हर एक ऐतवार मैनु इत्थे गुरुद्वारा साहब लैके आंदे सीगे। और जदों मैं छोटा सीगा तो मैं वाहगुरु अगे इक्को बिनती करता सी कि वाहगुरु मैनु फौज विच कैप्टन बना दिओ, मेरे कंधे उत्ते तीन फुल ला दिओ। यही मेरी हर वक्त अरदास प्रार्थना सीगी। और वाहगुरु इन्ना वड्डा दिल, वाहगुरु दा आशीर्वाद, वाहगुरु दा भंडार इन्ना वड्डा, उन्हें मैनू तीन थ्री स्टार जनरल दा आशीर्वाद दिता। डिप्टी चीफ ऑफ आर्मी स्टाफ तो मैं रिटायर होया। और अज दे दिन मैं एज ए गवर्नर उत्तराखंड आया हैगा। समूचे भारत दी, सिख कौम दी, पंजाब दी, उत्तराखंड दे वास्ते अरदास करन वास्ते। और मैनू बिल्कुल क्लियरली याद है जदों मैं सैकंड लेफ्टिनेंट बनिया सीगा, मैं इत्थे मत्था टेकन आया सीगा। मैं अपने आप नू हरिमंदर साहब आके एक आदेश दिता कि अपने विच मूल मंत्र नू वसाण वास्ते। और गुरु गोबिंद सिंह जी दे आशीर्वाद दे नाल एक वचन लिया जिहड़ा उन्होंने आख्या है कि शुभ कर्मन ते कभू ना डरो और निश्चय कर अपनी जीत करो। यही तीन सिद्धांत, मूल मंत्र शुभ कर्मन तो कभी ना डरो और जो निश्चय कर अपनी जीत रहे, ऐसे मार्ग दे उत्ते चल के वाहिगुरु ने इन्ना आशीर्वाद दिता है। अज इस क्षण विच मैं वाहिगुरु सच्चे पातशाह तो यह बेनती करता है कि समूचे भारत को, मेरे खास उत्तराखंड को, उन्होंने मौसम विच उत्तर पहाड़ी इलाका काफ़ी चैलेंजिंग होंदा, मुश्किलां ज़्यादा होंदियां, इस बार मानसून भी बहुत टफ सीगा, लेकिन वाहिगुरु ने मेर पर हाथ रख्या। मैं वाहिगुरु का शुक्रगुजार, उन्हों का ग्रैटीच्यूड, शुकराना करने वास्ते इतने आया है। और उन्होंने हरेक उत्तराखंडी वास्ते, हरेक भारतीय वास्ते आशीर्वाद मंगण वास्ते आया हैगा। अज दे श्री हेमकुंट साहब जी जो यात्रा नु सुखाला बनाने लिए की कोई कीता जा रहा है, बड़ा ही सोहना आत्मा दे स्तर दा सवाल कीता हैगा। उत्तराखंड विच नानक मत्ता साहब और हेमकुंट साहब तप भूमि जिहड़ी हैगी है, बहुत चैलेंजिंग है उत्थे जाण दा। और उदी सुविधा वास्ते हर एक कार्रवाई की जा रही है। मैनू याद है कि जिहड़े 84 टर्न हैगे आ उत्थे, उन्हां नू सारे नू इंप्रूव किया गया है, हैलीपैड नू इंप्रूव किया गया है। उत्थे जिहड़े सुविधा हरेक यात्री नू श्रद्धालु नू मिलनी चाहिए, उहदे वास्ते बहुत कार्य किया गया है। मैनू बहुत खुशी है जदों हेमकुंट साहब दा यात्रा वास्ते रवाना होंदे हैगे आ, उस वेले बहुत सोहने तरीके दे नाल ऋषिकेश गुरुद्वारा साहब विच एक प्रोग्राम किया जाता है। और उस गुरुद्वारा साहब विच जिहड़े साडे सिखां ने शहीदियां दित्तियां हैगियां, और जिहड़ा जिहड़ा असीं शब्द अरदास विच हर रोज़ याद करते हैं, उन्हां दी यादगार विच बनाया, तां कि जिन्ने पूरे नानक नाम लेवा हैगे आ, जिन्ने पूरे गुरसिख हैगे आ, उन्होंने कभी नहीं भुलना चाहिए है कि उन्हें राष्ट्र वास्ते, साडे समाज वास्ते, साडे परिवार वास्ते और पूरी मानवता वास्ते की कीता है। और मैं तुहानू एक गल पक्की कहना है कि हेमकुंट साहब विच हरेक इंप्रूवमेंट की जाएगी। और मैं हुण वाहिगुरु तो यह भी अरदास मंगण आया है कि पिछली बार मैं गया सीगा, उस वेले लैंडस्लाइड वगैरह बहुत भारी होए सीगे, मैं बद्रीनाथ में वेट कर लिया सीगा, लेकिन जड़े यात्री उत्थे उन्हां दी प्रॉब्लम हुई सीगी तो मैंने अपना हैलीकॉप्टर उत्थे कल दिता। वाहिगुरु ने सानू यही सिखाया हैगा, सरबत दा भला दूजिया वास्ते की कर सकते हो। इस बार मैं हेमकुंट साहब जाने की प्लैन की हैगी है, और जिहड़ा नवा हैलीपैड हैगा उत्थे उतर के ताकि ये सहूलत बन सके। मेरे दिल में बहुत इच्छा हैगी है कि जिहड़ा सिख टूरिज़म का सर्किट हैगा, ताकि साढ़े पूरे विश्व में जिन्ने भी साढ़े सिख हैगे, गुरु नानक नाम लेवा हैगे, वो हेमकुंट साहब, वो नानक मत्ता साहब, हरिद्वार साहब, रीठा साहब किस प्रकार दर्शन कर सके। ये वाहिगुरु तो मैं ब्लेसिंग्स
ਲਾਉਂਗਾ। ਜਿਹੜੀ ਰੋਪ ਵੇਚ ਤਿਆਰ ਹੋਣੀ ਹੈ ਜੀ, ਉਹਦਾ ਕਿੰਨਾ ਕੁ ਕੰਮ ਸ਼ੁਰੂ ਹੋ ਗਿਆ, ਕਦੋਂ ਤੱਕ ਜੀ? ਇਹ ਰੋਪਵੇ, ਦੋ ਰੋਪਵੇ ਜਿਹੜੀਆਂ ਬਣਾਉਣ ਦਾ ਇਰਾਦਾ ਹੈਗਾ, ਇੱਕ ਕੇਦਾਰਨਾਥ ਸਾਹਿਬ ਔਰ ਇੱਕ ਹੇਮਕੁੰਡ ਸਾਹਿਬ। ਇਹ ਮੈਂ ਮਾਨਯ ਪ੍ਰਧਾਨ ਮੰਤਰੀ ਜੀ ਦਾ ਬਹੁਤ ਸ਼ੁਕਰਗੁਜ਼ਾਰ ਹੈਗਾ, ਸਾਰੇ ਸ਼ਰਧਾਲੂਆਂ ਦੀ ਤਰਫ ਤੋਂ ਉਹਨਾਂ ਨੂੰ ਧੰਨਵਾਦ ਕਹਿਣਾ ਹੈਗਾ। ਔਰ ਇਹ ਰੋਪਵੇ ਦਾ ਜਿਹੜੀ ਪਲੈਨਿੰਗ ਹੈਗੀ ਹੈ, ਇਹ ਜਿਹੜਾ ਪ੍ਰੋਜੈਕਟ ਹੈ ਬੜਾ ਸੋਹਣਾ ਚੱਲ ਰਿਹਾ ਹੈਗਾ, ਔਰ ਬਿਲਕੁਲ ਹੀ ਜਿਹੜਾ PDC ਜਿਹੜਾ ਕਹਿੰਦੇ ਪ੍ਰੋਬਲ ਡੇਟ ਆਫ ਕੰਪਲੀਸ਼ਨ ਹੈ, ਉਹਦੇ ਮੁਤਾਬਿਕ ਬਿਲਕੁਲ ਪੂਰਾ ਕੀਤਾ ਜਾਏਗਾ। ਇੱਕ ਟ੍ਰੇਨ ਵੀ ਜਾ ਰਹੀ ਹੈ ਕਰਨ ਪ੍ਰਯਾਗ ਜੀ, ਉਹਦਾ ਕਿੰਨਾ ਕੁ ਕੰਮ ਹੋ ਚੁੱਕਾ? ਇਹ ਕਦੀ ਕਦੀ ਲੱਗਦਾ ਹੈ ਕਿ ਵਾਹਿਗੁਰੂ ਦਾ ਬਹੁਤ ਆਸ਼ੀਰਵਾਦ ਹੈਗਾ ਉੱਤਰਾਖੰਡ, ਔਰ ਇਹੀ ਕਾਰਨ ਹੈਗਾ ਕਿ ਪ੍ਰਥਮ ਪਾਤਸ਼ਾਹ ਔਰ ਦਸਵੇਂ ਪਾਤਸ਼ਾਹ ਦੋਨਾਂ ਨੇ ਉਸ ਧਰਤੀ ਨੂੰ ਵੀ ਬਲੈਸ ਕੀਤਾ ਹੈਗਾ। ਔਰ ਇਹ ਜਿਹੜੀ ਰੇਲਵੇ ਲਾਈਨ ਹੈਗੀ ਹੈ ਕਰਨ ਪ੍ਰਯਾਗ ਜਾਊਗੀ, ਇਹ ਬਹੁਤ ਸੋਹਣਾ ਜਿਹੜਾ ਟਨਲ ਬਣ ਰਹੀ ਹੈਗੀ ਹੈ। ਦ ਪ੍ਰੋਗਰੈਸ ਇਜ਼ ਗੋਇੰਗ ਬਿਊਟੀਫੁਲ। ਮੈਂ ਹੁਣੇ ਥੋੜ੍ਹੇ ਦਿਨ ਪਹਿਲੇ ਇਸ ਦੀ ਬਰੀਫਿੰਗ ਲਈ ਸੀ, ਐਂਡ ਦਿਸ ਵਿਲ ਬੀ ਐਬਸੋਲੂਟਲੀ ਅ ਸਟ੍ਰੈਟੇਜਿਕ ਮੂਵ, ਔਰ ਸਾਰਿਆਂ ਨੂੰ ਬੜਾ ਮਾਣ ਹੋਊਗਾ ਜਿਸ ਪ੍ਰਕਾਰ ਇਹ ਰੇਲਵੇ ਬਣ ਰਹੀ ਹੈ। ਇਹ ਮੈਂ ਤੁਹਾਨੂੰ ਕਹਿ ਰਿਹਾ, ਮੈਂ ਇਸੇ ਸਾਲ ਜਾਣ ਦਾ ਵਾਹਿਗੁਰੂ ਤੋਂ ਮੱਥਾ ਟੇਕ ਕੇ ਅਰਦਾਸ ਦੇ ਕੇ ਇਸ ਸਾਲ ਹੀ ਮੈਂ ਪੂਰਾ ਕਰਨ ਦਾ ਤਰੀਕਾ। ਇਹ ਮੈਂ ਬਹੁਤ ਖੁਸ਼ ਹੈਗਾ ਕਿ ਸਭ ਅਸੀਂ ਇਕੱਠੇ ਉੱਥੇ ਗੱਲ ਵੀ ਕੀਤੀ ਸੀ, ਦੇਹਰਾਦੂਨ ਵੀ ਗੱਲ ਕੀਤੀ ਸੀਗੀ, ਔਰ ਵਾਹਿਗੁਰੂ ਪੱਕਾ ਸਾਨੂੰ ਇਸ ਚੀਜ਼ ਵਾਸਤੇ ਆਸ਼ੀਰਵਾਦ ਦੇਣਗੇ। ਇਹ ਜਲਦੀ ਹੋ ਜਾਏਗਾ, ਇਹ ਆਈ ਹੈਵ ਗੋਟ ਨੋ ਡਾਊਟਸ ਇਨ ਦਿਸ। ਔਰ ਵਾਹਿਗੁਰੂ ਦਾ ਆਸ਼ੀਰਵਾਦ ਚਾਹੀਦਾ ਹੈਗਾ, ਹੋਰ ਕੋਈ ਪ੍ਰੋਬਲਮ ਨਹੀਂ। ਔਰ ਮੈਂ ਤੁਹਾਡੇ ਥਰੂ, ਪੂਰੇ ਮੀਡੀਆ ਪ੍ਰਚਾਰ ਪ੍ਰਸਾਰ ਦੇ ਥਰੂ, ਪੰਜਾਬ ਦੇ ਹਰੇਕ ਵਾਸੀ ਨੂੰ ਸ਼ੁਭਕਾਮਨਾਏ ਔਰ ਹਾਰਦਿਕ ਵਧਾਈ ਦੇ ਰਹੇ। ਜਿਹੜਾ ਗੁਰੂ ਰਾਮਦਾਸ ਪਾਤਸ਼ਾਹ ਦਾ ਦਰਬਾਰ ਹੈ, ਇੱਥੇ ਸਭ ਦਾ ਸਨਮਾਨ ਹੈ, ਚਾਹੇ ਕੋਈ ਧਰਮ ਵੱਖ ਧਰਮ ਦਾ, ਚਾਹੇ ਕੋਈ ਜਾਤ ਦਾ, ਅਤੇ ਭਾਵੇਂ ਕੋਈ ਰਾਜਾ ਹੈ ਅਤੇ ਭਾਵੇਂ ਕੋਈ ਫਕੀਰ ਹੈ ਅਤੇ ਭਾਵੇਂ ਕੋਈ ਘਾਹੀ ਆ, ਸਭ ਦਾ ਇੱਥੇ ਇੱਕੋ ਜਿਹਾ ਸਨਮਾਨ ਹੈ। ਪਹਿਲਾ ਪੰਗਤ ਅਤੇ ਪਾਛੇ ਸੰਗਤ। ਸੋ ਉਸ ਗੱਲ ਨੂੰ ਲੈ ਕੇ ਸਰਦਾਰ ਗੁਰਮੀਤ ਸਿੰਘ ਜਿਹੜੇ ਕਿ ਦੇਸ਼ ਦੀ ਫੌਜ ਦੇ ਅੰਦਰ ਬੜੇ ਉੱਚ ਰੁਤਬੇ 'ਤੇ ਰਹੇ ਅਤੇ ਇਸ ਇਲਾਕੇ ਦੇ ਆ, ਅਤੇ ਉਹਨਾਂ ਨੂੰ ਮਿਲ ਕੇ ਬੜੀ ਖੁਸ਼ੀ ਵੀ ਹੋਈ ਆ ਅਤੇ ਸਾਨੂੰ ਇਸ ਗੱਲ ਦਾ ਮਾਣ ਵੀ ਆ ਕਿ ਇੱਕ ਸਰਦਾਰ ਜਿਹੜਾ ਵਾ ਉਹ ਇੱਕ ਗਵਰਨਰ ਦੇ ਰੁਤਬੇ 'ਤੇ ਬੈਠ ਕੇ ਚੰਗੀਆਂ ਸੇਵਾਵਾਂ ਨਿਭਾਰਿਆ। ਅਤੇ ਜਿਹੜਾ ਕਿ ਇਲਾਕਾ ਜਿਹੜਾ ਵਾ ਉਹ ਜਿੱਥੇ ਅਸੀਂ ਹੇਮਕੁੰਡ ਸਾਹਿਬ ਜਿਹੜਾ ਸਥਾਨ ਹੈ, ਸਿੱਖ ਜਿਹੜਾ ਵਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਤਪੋ ਭੂਮੀ ਦੇ ਤੌਰ 'ਤੇ ਜਾਣਿਆ ਜਾਂਦਾ, ਉੱਥੇ ਜਾਂਦੇ ਆ, ਅਤੇ ਉਹਦੇ ਬਾਰੇ ਵੀ ਵਿਚਾਰਾਂ ਹੋਈਆਂ। ਅਤੇ ਖਾਸ ਤੌਰ 'ਤੇ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਸਿੱਖਾਂ ਦੀ ਭਾਵਨਾ ਦਾ ਜੁੜਿਆ ਮੁੱਦਾ, ਗੁਰਦੁਆਰਾ ਗਿਆਨ ਗੋਦੜੀ ਜਿਹੜਾ ਕਿ ਪਿਛਲੇ ਸਮੇਂ ਇੱਕ ਸਿਆਸਤ ਦਾ ਅਸੀਂ ਸਮਝਦੇ ਹਾਂ ਕਿ ਸ਼ਿਕਾਰ ਹੋਇਆ, ਅਤੇ ਸਿੱਖਾਂ ਨੇ ਖਾਸ ਤੌਰ 'ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਦੀ ਬੜੀ ਵੱਡੀ, ਪਹਿਲਾਂ ਵੀ ਇੱਥੋਂ ਵਫਦ ਜਿਹੜਾ ਵਾ ਉਹਨਾਂ ਨੂੰ ਮਿਲ ਕੇ ਵੀ ਆਇਆ ਸੀ, ਸੋ ਉਸ ਤੋਂ ਬਾਅਦ ਕੋਰਟ ਦੇ ਵਿੱਚ ਅਸੀਂ ਇਸ ਗੱਲ ਦੇ ਅਧਿਕਾਰ ਦੇ ਲਈ ਅਸੀਂ ਗਏ ਹੋਏ ਹਾਂ, ਪਰ ਉਹਦੇ ਬਾਵਜੂਦ ਵੀ ਜਦੋਂ ਉਹਨਾਂ ਨਾਲ ਇਸ ਮਾਮਲੇ 'ਤੇ ਕਿਨਾ ਨਿੱਜੀ ਤੌਰ 'ਤੇ ਗੱਲਬਾਤ ਕੀਤੀ ਆ, ਤਾਂ ਉਹਨਾਂ ਨੇ ਇਸ ਗੱਲ ਦੇ ਲਈ ਭਾਵਨਾ ਵੀ ਪ੍ਰਗਟ ਕੀਤੀ ਆ ਕਿ ਸਿੱਖਾਂ ਦੇ ਮਨ ਨਾਲ ਜੁੜੀ ਹੋਈ ਜਿਹੜੀ, ਕਿਉਂਕਿ ਜਿੱਥੇ ਗੁਰੂ ਦੀ ਗੱਲ ਆ ਜਾਂਦੀ ਆ ਸਿੱਖ ਉੱਥੇ ਸਮਰਪਣ ਕਰਦਾ, ਸਿੱਖ ਉਸ ਵਾਸਤੇ ਲੜਾਈ ਵੀ ਲੜਦਾ। ਸੋ ਆਪਾਂ ਜਾਣਦੇ ਹਾਂ ਇਸ ਗੱਲ ਲਈ ਬਾਬਾ ਦੀਪ ਸਿੰਘ ਜੀ ਮਹਾਰਾਜ ਨੇ ਤਲੀ 'ਤੇ ਰੱਖ ਕੇ ਜਿਹੜੀ ਲੜਾਈ ਲੜੀ ਸੀ ਗੁਰਧਾਮਾਂ ਦੀ ਪਵਿੱਤਰਤਾ ਅਤੇ ਉਹਨਾਂ 'ਤੇ ਜਿਹੜਾ ਕਬਜ਼ਾ ਉਹਨੂੰ ਛਡਾਉਣ ਵਾਸਤੇ, ਇਹ ਸਿੱਖ ਦੀ ਮਾਨਸਿਕਤਾ ਵਾ। ਸੋ ਸਿੱਖਾਂ ਦੇ ਮਨ ਦੇ ਅੰਦਰ ਭਾਵਨਾ ਜੁੜੀ ਆ ਕਿ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਜਿੱਥੇ ਕਿ ਗੁਰੂ ਨਾਨਕ ਪਾਤਸ਼ਾਹ ਨੇ ਮਨੁੱਖਤਾ ਨੂੰ ਕਰਮਕਾਂਡ ਤੋਂ ਜਿਵੇਂ ਕਹਿ ਦਿੰਦੇ ਆ ਇੱਕ ਸ਼ੀਸ਼ਾ ਦਿਖਾ ਕੇ ਉਹਨਾਂ ਨੂੰ ਸਿੱਧੇ ਰਸਤੇ ਪਾਇਆ ਸੀ, ਬੜੀ ਵੱਡੀ ਇੱਕ ਇੰਪੋਰਟੈਂਟ ਜਗ੍ਹਾ ਸਾਡੇ ਵਾਸਤੇ ਇਤਿਹਾਸਕ ਆ ਜਿੱਥੇ ਗੁਰੂ ਸਾਹਿਬ ਨੇ ਚਰਨ ਪਾ ਦਿੱਤੇ ਆ। ਸੋ ਬੜਾ ਬੜਾ ਸੁਨੇਹਾ ਦਿੱਤਾ ਸੀ। ਸੋ ਉਸ ਜਗ੍ਹਾ ਦੇ ਵਾਸਤੇ ਲੜਾਈ ਲੜ ਰਹੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਭਾਵੇਂ ਜਿਹੜਾ ਕੇਸ ਆ ਇਸ ਟਾਈਮ ਕੋਰਟ ਦੇ ਵਿੱਚ ਆ, ਪਰ ਜਿਸ ਵਧੀਆ ਢੰਗ ਦੇ ਨਾਲ ਜਾਤੀ ਤੌਰ 'ਤੇ ਉਹਨਾਂ ਨੇ ਆਪਣੇ ਮਨ ਕਰਕੇ ਜਿਹੜੇ ਵਿਚਾਰ ਸਾਂਝੇ ਕੀਤੇ ਆ, ਸੋ ਉਹਨਾਂ ਨੇ ਕਿਹਾ ਕਿ ਤੁਹਾਡੇ ਵੀ ਸਾਰਿਆਂ ਨਾਲ ਸਾਹਮਣੇ ਜਿਹੜੀ ਉਹਨਾਂ ਨੇ ਆਪਣੀ ਗੱਲ ਕੀਤੀ ਆ ਕਿ ਇਹ ਇਸ ਦਾ ਮਸਲਾ ਜਲਦੀ ਹੱਲ ਹੋ ਜਾਏਗਾ, ਸੋ ਸਾਨੂੰ ਇੱਕ ਚੰਗੀ ਆਸ ਹੈ। ਸੋ ਇੱਥੇ ਆਏ ਅਸੀਂ ਉਹਨਾਂ ਦਾ ਜੀ ਆਇਆਂ।